SSP भी ये दिखदा सीगा कि मैं अगर कोई कार्रवाई करनी है तो गुरमीत सिंह पिंकी ना डिस्कस करता कदम सिगे वो SSP तो उपरले कदम सिगे। मान लो जो लीडर लालू प्रसाद यादव जेल च कन्विक्शन हुई है चौटालिया हुई है वह भी नहीं इन्ना टाइम बाहर रहे होने कभी जिदा परोल के उत्ते पिंकी आता सी। मुंबई हिल गई सी पूरी। उत्थे एक होटल चो एक बंदा खून ना लथ पथ उसकी शर्ट ते रिवाल्वर लैके बाहर दौड़िया आवे पिया। लोगों ने घेरा पा के उन्होंने फड़ लिया। वो कहता भाई पिछे हट जाओ मैं पंजाब पुलिस का सब इंस्पैक्टर पिंकी हाँ। किदा बलवंत सिंह मुल्तानी मानवता दियां सारियां हदां लंघ के छड़ी ते तेल ला के जो किया गया वो IS का मुंडा IS अफसर का मुंडा सी। 95-96 तो बाद अत्तवाद का दौर खत्म हो गया लेकिन 96 तो बाद भी जड़ा वै उन्हूं मौज कराई गई वो इशारियां दे उत्ते उन्हूं मर्जी नाल जिथे दिल करता सी कदी बठिंडे कदी लुधियाने कदी फतेहगढ़ साहब जिथे दिल करता सी पिंकी अपनी मर्जी नाल पोस्टिंग लैंदा सी ते अपनी मर्जी नाल छड़दा सी। पिंकी कहिंदा मैनूं 10,000 रुपया इनाम दिता सैनी ने भाई आ जाओ अज इंजॉय करो। कहिंदा असीं मुड़ के दारू पीती पार्टी कीती। कहिंदा सुमेर सैनी ते एक बार ना हमला हो गया बंब का ते मैं कहिंदा हॉस्पिटल इन्हां नूं मिलण गया ते मैनूं कहिंदे आपां छड्डणे नहीं है। कहिंदा उन्हां नूं शक जटाणे ते सी। कहिंदा मैं अगले दिन देखा जटाणे दा पूरा परिवार ही साड़ता। मान लो जटाणा टैरिस्ट होएगा जटाणा टैरिस्ट है तुसीं कार्रवाई करो उहदे बजुर्ग माँ प्यो उहदे रिश्तेदारां दा की कसूर है जिन्हां नूं मार के साड़ता। गुरमीत सिंह पिंकी कैट की अचानक हुई मौत ने कई सवाल बगैर जवाब दे छड़ दित्ते ने। कई सवाल इहो जिहे ने शायद हुण जिन्हां दे जवाब कदी भी नहीं मिल सकणगे। लंघे कुछ सालां दे विच पिंकी कैट वल्लों वड्डे खुलासे किए गए इहो जिहे खुलासे जिहड़े खाड़कूवाद की याद करवाउंदे सी और उस दौरान उस मंजर दे विच की कुछ वापरिया किसने किया वड्डे नाम सामने आए उच्च अधिकारियों के नाम सामने आए और खुलासे किए पिंकी कैट ने। पिंकी कैट खाड़कूवाद के समय दे विच एक एहोजा व्यक्ति जिहड़ा पहला कैट बनिया सुमेध सैनी का सुईया कहा जाण वाला पिंकी कैट और उस तो बाद पुलिस की नौकरी च आया फिर दोबारा कतलकांड दे विच फस गया उस तो बाद खुलासिया ते उतर आया। उहदी कहानी की रही है खाड़कूवाद दे विच उहदा रोल की रहा हर एक चीज़ जानते हैं। फिलहाल खबर सामने आई प्लेटलेट्स घटन कारण हस्पताल दे विच दम तोड़ गया पिंकी कैट उस दे बारे जानते हैं। साढ़े नाल सीनियर पत्रकार डॉक्टर सुरेंद्र पाल मौजूद ने। डॉक्टर साहब बहुत स्वागत है। बहुत धन्यवाद जी सारे प्यार भरी सत श्री अकाल। जिवें कि गल कर ही रहे सी कि पहला एक पुलिस का सुईया उस तो बाद आप पुलिस दे विच ते फिर दोबारा कतलकांड च फस गया मुड़ के खुलासे करन लग गया। पिंकी कैट नूं तुसीं करीबों लागिओं देखिया होना है क्योंकि थोड़ा भी जिहड़ा करियर सी उस दौरान पीक ते सीगा किस तरह पिंकी कैट नूं देखदे हो? देखो मैनूं अजे तक जदों याद है कि शुरुआती दौर जलंधर CIA दा इंचार्ज लगे सी गुरमीत सिंह पिंकी बड़ा एक जलवा हुंदा सी। मतलब SSP भी ये दिखदा सीगा कि मैं अगर कोई कार्रवाई करनी है तो गुरमीत सिंह पिंकी ना डिस्कस करता सी या कोई है कि SSP तो उहदे क्योंकि उहदे जिहड़ी कदम सीगे वो SSP तो उपरले कदम सीगे वड्डे वड्डे अफसरां दा खास सीगा सब नूं पता कि वह सुमेध सैनी दे नाल रहा लंबा टाइम बाद च होर भी जिहड़े DGP आए जिन्हां ने अत्तवाद दे दौरान अफसरां ने काम किया चाहे वह चलो हुण किसे दा नां की लैणा बथेरे अफसर है सिद्धार्थ चट्टोपाध्याय भी रहे है सरबजीत सिंह विरक भी रहे है SS विरक भी रहे है पिंकी काम करता रहा सारे अफसरां दे नाल लगातार शिव कुमार रहे ने होर अफसर जिन्होंने अत्तवाद के टाइम के दौरान चंचल सिंह आया होर बथेरे अफसर जिन्हां नाल इन्होंने काम किया। बेसिक गल जिहड़ी है ना समझण वाली यह हैगी है कि एक काला दौर खाड़कूवाद के दौर दे विच जदों पुलिस राज सी उस दौरान किदां इन्होंने काम किया और किदां एनकाउंटर किए है। पिंकी ने जान तो पहला घट्टो घट्ट लोगों के एक फिल्म दिखा दिती है और किस तरह अफसर जिहड़ी है अपनी हल्की जी खुंदक लई अपने हल्की जी खुंदक लई पूरे टब्बर नूं सड़वा देंदे सी
ਕਿੱਦਾਂ ਯੂਨੀਵਰਸਿਟੀ ਦੇ ਪ੍ਰੋਫੈਸਰ ਨੂੰ ਸਿਰਫ ਇਸ ਗੱਲੋਂ ਫਰਜ਼ੀ ਐਨਕਾਊਂਟਰ 'ਚ ਮਾਰ ਦਿੱਤਾ ਕਿ ਇਹਦੀ ਵਾਈਫ ਨੂੰ ਜਦੋਂ ਮੈਂ ਆਪਣੀ ਪੁਲਿਸ ਨੇ ਇਹਨੂੰ ਹਿਰਾਸਤ 'ਚ ਰੱਖਿਆ। ਚਲੋ ਇਹ ਗੱਲਾਂ ਮੈਂ ਤੁਹਾਨੂੰ ਹੁਣ ਵਿਸਤਾਰ ਨਾਲ ਦੱਸਾਂਗਾ ਵਾਰੀ ਵਾਰੀ, ਹਜੇ ਤਾਂ ਆਪਾਂ ਭਟਕਦੇ ਪਏ ਉਸ ਚੀਜ਼ ਤੋਂ ਕਿ ਪਿੰਕੀ ਦਾ ਜਿਹੜਾ ਜਲਵਾ ਸੀ ਨਾ ਉਹ ਬਹੁਤ ਜ਼ਿਆਦਾ ਸੀ ਔਰ ਅਫਸਰ ਵੀ ਜਿਹੜੇ ਆ ਛੇਤੀ ਉਹਨੂੰ, ਤੁਸੀਂ ਇਸ ਤੋਂ ਵੱਡੀ ਯਾਰ ਹੋਰ ਕੀ ਤਰਾਸਦੀ ਹੋਏਗੀ ਕਿ 7 ਸਾਲ ਜਿਹਨੂੰ ਸਜ਼ਾ ਹੋਈ ਹੋਵੇ 7 ਸਾਲ ਬਾਅਦ ਜੇਲ੍ਹ 'ਚੋਂ ਆਇਆ ਹੋਵੇ, ਆ ਕੇ ਤਾਂ ਉਹਨੂੰ ਦੁਬਾਰਾ ਇੰਸਪੈਕਟਰ ਭਰਤੀ ਕਰਨ ਲਈ ਗੁਰਿੰਦਰ ਸਿੰਘ ਢਿੱਲੋਂ ਜਿਹੜੇ ਆਪਣੇ ਪੰਜਾਬ ਦੇ IPS ਅਫਸਰ ਨੇ ਇਹਨਾਂ ਨੇ ਸਿਫਾਰਿਸ਼ ਕਰ ਦਿੱਤੀ ਔਰ ਉਸ ਤੋਂ ਬਾਅਦ ਬੜਾ ਰੌਲਾ ਪਿਆ ਔਰ ਰੌਲਾ ਪੈਣ ਤੋਂ ਬਾਅਦ ਉਹੀ ਔਡਰ ਉਹਨਾਂ ਨੇ ਰੱਦ ਕਰ ਦਿੱਤੇ। ਕਹਿੰਦਾ ਮੇਰਾ ਮਤਲਬ ਇਹ ਹੈਗਾ ਕਿ ਸਜ਼ਾ ਯਾਫਤਾ ਨੂੰ ਤੁਸੀਂ ਬਹਾਲ ਕਰ ਛੱਡਿਆ ਜੋਬ ਦੇ ਵਿੱਚ ਔਰ ਫਿਰ ਬਾਅਦ ਦੇ ਵਿੱਚ ਜਦੋਂ ਰੱਜ ਕੇ ਰੌਲਾ ਪਿਆ ਅਤੇ ਤੁਹਾਨੂੰ ਉਹ ਔਡਰ ਜਿਹੜੇ ਕੈਂਸਲ ਕਰਨੇ ਪਏ, ਕਿੰਨਾ ਉਹਦਾ ਜਲਵਾ ਹੋਏਗਾ ਜੇਲ੍ਹ 'ਚ ਵੀ ਅਤੇ ਜੇਲ੍ਹ ਤੋਂ ਬਾਹਰ ਵੀ, ਅਤੇ ਕਿੱਦਾਂ ਉਹ ਪਰੋਲ 'ਤੇ ਕਿੰਨਾ ਕਿੰਨਾ ਚਿਰ ਬਾਹਰ ਰਿਹਾ ਪਰੋਲ 'ਤੇ। ਉਹ ਆਮ ਕੋਈ ਹਿੰਦੁਸਤਾਨ ਦਾ ਮੈਨੂੰ ਨਹੀਂ ਲੱਗਦਾ ਕੋਈ, ਜੇ ਕੋਈ ਲੀਡਰ ਮੰਨ ਲਓ ਜੇ ਲੀਡਰ ਲਾਲੂ ਪ੍ਰਸ਼ਾਦ ਯਾਦਵ ਜੇਲ੍ਹ 'ਚ ਕਨਵਿਕਸ਼ਨ ਹੋਈ ਹੈ ਚੌਟਾਲਿਆਂ ਨੂੰ ਹੋਈ ਆ, ਉਹ ਵੀ ਨਹੀਂ ਇੰਨਾ ਟਾਈਮ ਬਾਹਰ ਰਹੇ ਹੋਣੇ ਕਦੀ ਜਿੱਦਾਂ ਪਰੋਲ ਦੇ ਉੱਤੇ ਪਿੰਕੀ ਆਉਂਦਾ ਸੀ। ਜਾਂ ਹੁਣ ਆ ਜਿਹੜੇ ਕੁਛ ਜੇ ਆਪਾਂ ਦੇਖੀਏ ਤਾਂ ਇੱਕ ਆ ਬਾਬੇ ਜਿਹੜਾ ਹੈਗੇ ਆ ਇਹ ਪਰੋਲ 'ਤੇ ਆ, ਪਰ ਉੰਨੀ ਲੰਬੀ ਪਰੋਲ ਨਹੀਂ ਜਿਹੜੀ ਪਿੰਕੀ ਨੂੰ ਮਿਲਦੀ ਸੀਗੀ ਕਿ 150 ਦਿਨਾਂ ਦੀ ਪਰੋਲ, 150 ਦਿਨਾਂ ਦੀ ਪਰੋਲ, ਇਹ ਛੋਟੀ ਪਰੋਲ ਨਹੀਂ ਸੀ। ਕਾਰਨ ਇਹ ਸੀਗਾ ਕਿ ਉਹਦੇ ਸਿਰ 'ਤੇ ਬਹੁਤ ਵੱਡੇ ਅਫਸਰਾਂ ਦਾ ਹੱਥ ਸੀਗਾ। ਮੈਨੂੰ ਇੱਕ ਯਾਦ ਹੈ ਇੱਕ ਮੁੰਬਈ ਦੇ ਵਿੱਚ ਪੰਜਾਬ ਦੇ ਟੈਰਿਸਟ ਰਾਣਾ ਪ੍ਰਤਾਪ ਸਿੰਘ ਦਾ ਇਨਕਾਊਂਟਰ ਹੋਇਆ ਸੀ ਔਰ ਮੁੰਬਈ ਹਿੱਲ ਗਈ ਸੀ ਪੂਰੀ। ਹੋਇਆ ਕੀ ਸੀ, ਉੱਥੇ ਇੱਕ ਹੋਟਲ ਸੀਗਾ, ਮੈਂ ਟੌਪ ਹਿੱਲ ਉਹਨੂੰ ਕਹਿੰਦੇ ਆ ਜਿਹੜਾ ਉਹ ਏਰੀਆ, ਉੱਥੇ ਇੱਕ ਹੋਟਲ 'ਚੋਂ ਇੱਕ ਬੰਦਾ ਖੂਨ ਨਾਲ ਲੱਥਪੱਤ ਉਹਦੀ ਸ਼ਰਟ ਅਤੇ ਰਿਵਾਲਵਰ ਲੈ ਕੇ ਬਾਹਰ ਦੌੜਿਆ ਆਵੇ ਪਿਆ, ਲੋਕਾਂ ਨੇ ਘੇਰਾ ਪਾ ਕੇ ਉਹਨੂੰ ਫੜ ਲਿਆ, ਮੁੰਬਈ ਪੁਲਿਸ ਨੇ ਵੀ ਫੜ ਲਿਆ। ਉਹ ਕਹਿੰਦਾ ਭਾਈ ਪਿੱਛੇ ਹਟ ਜਾਓ, ਮੈਂ ਪੰਜਾਬ ਪੁਲਿਸ ਦਾ ਸਬ ਇੰਸਪੈਕਟਰ ਪਿੰਕੀ ਹਾਂ। ਅੱਛਾ, ਮੁੰਬਈ ਪੁਲਿਸ ਨੂੰ ਪਤਾ ਹੀ ਨਹੀਂ, ਉੱਥੇ ਜਾ ਕੇ ਪੰਜਾਬ ਦੇ ਟੈਰਿਸ ਰਾਣਾ ਪ੍ਰਤਾਪ ਸਿੰਘ ਦਾ ਐਨਕਾਊਂਟਰ ਕਮਰੇ 'ਚ ਕਰ ਦਿੱਤਾ ਪਿੰਕੀ ਨੇ। ਤੁਸੀਂ ਉਸ ਦੀ ਪਾਵਰ ਦੇਖੋ ਕਿ ਮੁੰਬਈ ਪੁਲਿਸ ਨੂੰ ਪਤਾ ਹੀ ਨਹੀਂ ਬਈ ਇੱਥੇ ਰਾਣਾ ਪ੍ਰਤਾਪ ਸਿੰਘ ਦਾ ਐਨਕਾਊਂਟਰ ਕਰਤਾ। ਔਰ ਇਹਦੀ ਲੰਬੀ ਦਾਸਤਾਨ ਹੈ, ਖੈਰ ਕਿਉਂਕਿ ਜਦੋਂ ਇਹਦੀ ਬਹਾਲੀ ਨਹੀਂ ਹੋਈ ਉਸ ਤੋਂ ਬਾਅਦ ਇਹ ਆਪਣੇ ਪੰਜਾਬ ਪੁਲਿਸ ਦੇ ਜਿਹੜੇ ਸੀਨੀਅਰ ਅਫਸਰਾਂ ਨਾਲ ਇਹ ਖਫਾ ਵੀ ਹੋਇਆ ਕਿ ਮੇਰੀ ਬਹਾਲੀ ਨਹੀਂ ਹੋਈ, ਮੈਂ ਸਾਰੇ ਪੋਤੜੇ ਖੋਲ੍ਹ ਦੂੰ। ਬਾਅਦ ਦੇ ਵਿੱਚ ਇੰਨੇ ਪੋਤੜੇ ਖੋਲ੍ਹੇ ਵੀ, ਕਈ ਫਰਜ਼ੀ ਐਨਕਾਊਂਟਰਾਂ ਦੀ ਇੰਨੇ ਦਾਸਤਾਨ ਦੱਸੀ ਵੀ, ਲੇਕਿਨ ਗੱਲ ਇਹ ਹੈਗੀ ਹੈ ਕਿ ਉਹ ਜਿਹੜੀਆਂ ਦਾਸਤਾਨਾਂ ਹੈ ਉਹ ਹਜੇ ਫਾਈਲਾਂ 'ਚ ਹੀ ਦੱਬੀਆਂ ਰਹਿ ਗਈਆਂ ਕਿਉਂਕਿ ਪਿੰਕੀ ਆਪ ਚਲਾ ਗਿਆ, ਗਵਾਹੀਆਂ ਤਾਂ ਇਸ ਦੀਆਂ ਹੀ ਹੋਣੀਆਂ ਸੀਗੀਆਂ ਸਾਰੇ ਕੇਸਾਂ 'ਚ। ਲੇਕਿਨ ਸਭ ਤੋਂ ਵੱਡੀ ਗੱਲ ਹੈ ਜਿਹੜੇ ਉਹ ਕੇਸ ਸੁਮੇਧ ਸਿੰਘ ਸੈਣੀ ਬਾਰੇ ਦੱਸ ਕੇ ਗਿਆ ਚੰਡੀਗੜ੍ਹ ਦੇ 17 ਸੈਕਟਰ 'ਚ, ਕਿੱਦਾਂ ਬਲਵੰਤ ਸਿੰਘ ਮੁਲਤਾਨੀ ਨਾਲ ਜਿਹਨੂੰ ਆਪਾਂ ਕਹਿੰਦੇ ਹਾਂ ਜਿਹੜੀ ਮਾਨਵਤਾ ਦੀਆਂ ਸਾਰੀਆਂ ਹੱਦਾਂ ਲੰਘ ਕੇ ਛੜੀ 'ਤੇ ਤੇਲ ਲਾ ਕੇ ਜੋ ਕੀਤਾ ਗਿਆ, ਉਹ IAS ਦਾ ਮੁੰਡਾ, IAS ਅਫਸਰ ਦਾ ਮੁੰਡਾ ਸੀ, ਉਹ ਥਾਣੇ 'ਚ ਹੀ ਮਰ ਗਿਆ। ਇੱਕ ਪਿੰਕਾ ਹੁੰਦਾ ਸੀਗਾ, ਟੈਰਿਸ ਸੀਗਾ, ਉਹਨੂੰ ਚੰਚਲ ਸਿੰਘ ਨੇ, ਮੈਨੂੰ ਯਾਦ ਹੈ, ਫੜਿਆ ਸੀ CRPF ਦੇ ਚੰਚਲ ਸਿੰਘ ਸੀ ਨੇ। ਕਿੱਦਾਂ ਉਹਨੂੰ ਜਿਹੜਾ ਪਹਿਲਾਂ ਸਾਈਨਾਈਡ ਖਵਾਉਣ ਦੀ ਕੋਸ਼ਿਸ਼ ਕੀਤੀ ਗਈ, ਬਾਅਦ 'ਚ ਮੱਥੇ 'ਚ ਗੋਲੀ ਮਾਰੀ। ਇਹ ਸਾਰੀਆਂ ਕਹਾਣੀਆਂ ਉਹ ਦੱਸ ਕੇ ਗਿਆ ਔਰ ਕਰਕੇ ਗਿਆ। ਕਾਂਸਟੇਬਲ ਤੋਂ ਯਾਰ ਭਰਤੀ ਹੋ ਕੇ ਸਬ ਇੰਸਪੈਕਟਰ ਤੱਕ ਪਹੁੰਚਣਾ ਔਰ ਪ੍ਰਮੋਸ਼ਨ 'ਤੇ ਪ੍ਰਮੋਸ਼ਨ, ਫਿਰ ਐਨਕਾਊਂਟਰ ਵੀ ਠੋਕ ਕੇ ਕਰਨੇ, ਅਤੇ ਔਰ ਜਿਹੜਾ ਵੈ, ਮੈਨੂੰ ਤਾਂ ਯਾਦ ਹੈ ਇੱਕ ਕੇਸ ਦੇ ਵਿੱਚ ਇਹਨੂੰ ਅਮਰੀਕਾ ਜਾ ਕੇ ਘੁੰਮਣ ਦਾ ਮੌਜਾਂ ਦਿੱਤੀਆਂ ਗਈਆਂ ਵੀ ਜਾ ਤੂੰ ਹੁਣ ਬਥੇਰਾ ਕੰਮ ਕਰ ਲਿਆ, ਥੋੜ੍ਹੇ ਦਿਨ ਅਮਰੀਕਾ ਰੈਸਟ ਕਰਿਆ। ਤੁਸੀਂ ਹਿਸਾਬ ਲਾਓ ਕਿੰਨੀ ਇੱਥੇ ਅਫਸਰ ਮਿਹਰਬਾਨ ਹੋਣਗੇ। ਔਰ ਕਿਉਂਕਿ ਹਮੇਸ਼ਾ ਪੰਜਾਬ ਦਾ ਜਿਹੜਾ ਕਾਲਾ ਦੌਰ ਹੈ ਉਹਦੇ ਵਿੱਚ ਪੰਜਾਬ ਪੁਲਿਸ ਨੇ ਅੱਤਵਾਦ ਨੂੰ ਖਤਮ ਕਰਨ ਲਈ ਫਰਜ਼ੀ ਐਨਕਾਊਂਟਰ ਕੀਤੇ, ਉਹਦੇ ਕੇਸਾਂ ਦੇ ਵਿੱਚ ਕਈਆਂ 'ਚ ਸਜ਼ਾ ਵੀ ਹੋਈ ਆ। ਲੇਕਿਨ ਗੱਲ ਇਹ ਹੈ ਕਿ ਪਿੰਕੀ ਨੇ ਖੁਦ ਐਨਕਾਊਂਟਰ ਕੀਤੇ ਔਰ ਉਹ ਦੱਸ ਕੇ ਗਿਆ ਕਿ ਮੇਰੇ ਸਾਹਮਣੇ ਵੀ ਕਈ ਹੋਏ ਅਤੇ ਮੈਂ ਵੀ ਕਈ ਕੀਤੇ, ਚਾਹੇ ਉਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਰਜਿੰਦਰ ਸਿੰਘ ਬੁਲਾਰਾ ਦਾ ਹੋਵੇ, ਭਾਵੇਂ ਉਹ ਜਿਹੜਾ ਵੈ ਜਟਾਣਾ ਪਰਿਵਾਰ ਹੀ ਪੂਰਾ ਸਾੜ ਦਿੱਤਾ ਗਿਆ, ਠੀਕ ਹੈ ਨਾ, ਉਹਨਾਂ ਦਾ ਹੋਵੇ,
ਸੋ ਇਹ ਚੀਜ਼ਾਂ ਛੋਟੀਆਂ ਨਹੀਂ ਹੈਗੀਆਂ, ਇਹਨਾਂ ਨਾਲ ਗਹਿਰਾਈ ਦੇ ਉੱਤੇ ਜਾਂਚ ਦੀ ਲੋੜ ਵੀ ਹੈ। ਲੇਕਿਨ ਪਿੰਕੀ ਨੂੰ ਇੰਨੇ ਸਾਲ ਪੰਜਾਬ ਦੇ ਵਿੱਚ ਹਊਆ ਬਣਾ ਕੇ ਜਿਨ੍ਹਾਂ ਨੇ ਰੱਖਿਆ, ਚਲੋ ਠੀਕ ਹੈ ਟੈਰਰਿਜ਼ਮ ਦਾ ਟਾਈਮ ਸੀਗਾ, ਬਟ ਟੈਰਰਿਜ਼ਮ ਦਾ ਟਾਈਮ ਤਾਂ 1994 ਤੋਂ ਬਾਅਦ ਖਤਮ ਹੋ ਗਿਆ, ਜਦੋਂ ਪੰਜਾਬ ਦੇ ਵਿੱਚ 92 ਦੇ ਵਿੱਚ ਸਰਕਾਰ ਆਈ ਹੈ, 95-96 ਤੋਂ ਬਾਅਦ ਅੱਤਵਾਦ ਦਾ ਦੌਰ ਖਤਮ ਹੋ ਗਿਆ। ਲੇਕਿਨ 96 ਤੋਂ ਬਾਅਦ ਵੀ ਜਿਹੜਾ ਵੈ ਉਹਨੂੰ ਮੌਜ ਕਰਾਈ ਗਈ, ਉਹਦੇ ਇਸ਼ਾਰਿਆਂ ਦੇ ਉੱਤੇ ਉਹਨੂੰ ਮਰਜ਼ੀ ਨਾਲ ਜਿੱਥੇ ਦਿਲ ਕਰਦਾ ਸੀ, ਕਦੀ ਬਠਿੰਡੇ, ਕਦੀ ਲੁਧਿਆਣੇ, ਕਦੀ ਫਤਿਹਗੜ੍ਹ ਸਾਹਿਬ, ਜਿੱਥੇ ਦਿਲ ਕਰਦਾ ਸੀ ਪਿੰਕੀ ਆਪਣੀ ਮਰਜ਼ੀ ਨਾਲ ਪੋਸਟਿੰਗ ਲੈਂਦਾ ਸੀ ਅਤੇ ਆਪਣੀ ਮਰਜ਼ੀ ਨਾਲ ਛੱਡਦਾ ਸੀ। ਸੁਮੇਧ ਸੈਣੀ ਦਾ ਬੜਾ ਕਰੀਬੀ ਦੱਸਿਆ ਜਾਂਦਾ, ਪਿੰਕੀ ਸੁਮੇਧ ਸੈਣੀ ਨਾਲ ਕੰਮ ਵੀ ਕੀਤਾ, ਪਰ ਸੁਮੇਧ ਸੈਣੀ ਦੇ ਖਿਲਾਫ ਇੰਨੇ ਬਿਆਨ ਦੇ ਗਿਆ, ਅੰਤ ਤੱਕ ਆਉਂਦੇ ਆਉਂਦੇ ਇਹ ਇੱਕਦਮ ਪਰਿਵਰਤਨ ਕਿਉਂ ਹੋ ਗਿਆ? ਦੇਖੋ ਪਤਾ ਕੀ ਹੈ, ਪਿੰਕੀ ਨੂੰ ਪਹਿਲਾਂ ਤਾਂ ਇਹ ਸੀਗਾ ਕਿ ਉਹਨੇ ਜਿਹੜਾ ਗੋਲੇ ਦਾ ਮਰਡਰ ਕੀਤਾ ਸੀ ਲੁਧਿਆਣੇ 'ਚ, ਉਹਦੇ ਗਲ ਪੈ ਗਿਆ ਔਰ ਉਹਨੂੰ ਉਮੀਦ ਸੀਗੀ ਕਿ ਇਸ ਗਟਰ ਦੇ ਜਿਹੜਾ ਮਰਡਰ ਹੋਇਆ ਇਹਦੇ ਵਿੱਚ ਮੈਨੂੰ ਬਚਾਇਆ ਜਾਏਗਾ, ਇਹਦੇ 'ਚ ਮੈਨੂੰ DGP ਵੀ ਬਚਾਉਣਗੇ, ਇਹਦੇ 'ਚ ਮੈਨੂੰ ਸੁਮੇਧ ਸੈਣੀ ਅਤੇ ਹੋਰ ਜਿਹੜੇ DGP ਜਿਨ੍ਹਾਂ ਨਾਲ ਮੈਂ ਕੰਮ ਕੀਤਾ, ਵੱਡੇ ਅਫਸਰ ਸਾਰੇ ਮੈਨੂੰ ਬਚਾਉਣਗੇ। ਇਹਦਾ ਸਾਥ ਨਹੀਂ ਕਿਸੇ ਨੇ ਦਿੱਤਾ, ਜੇਲ੍ਹ ਗਿਆ, ਜੇਲ੍ਹ ਦੇ ਵਿੱਚ ਜਦੋਂ ਜੇਲ੍ਹ ਹੋ ਗਈ, ਕਨਵਿਕਸ਼ਨ ਹੋ ਗਈ, ਕਨਵਿਕਸ਼ਨ ਤੋਂ ਬਾਅਦ ਵੀ ਆ ਕੇ ਉਹਨੂੰ ਇਹ ਸੀਗਾ ਕਿ ਸਰਕਾਰ ਔਰ ਪੁਲਿਸ ਮੇਰੇ ਪਿੱਛੇ ਸਟੈਂਡ ਲਏਗੀ ਔਰ ਮੈਨੂੰ ਸਜ਼ਾ ਹੋਣ ਦੇ ਬਾਵਜੂਦ ਮੈਨੂੰ ਜਿਹੜੀ ਹੈ ਨੌਕਰੀ ਦੇ ਵਿੱਚ ਦੁਬਾਰਾ ਭਰਤੀ ਕਰ ਲਿੱਤਾ ਜਾਊਗਾ। ਲੇਕਿਨ ਉਹ ਜਦੋਂ ਉਹਦੀ ਸਿਫਾਰਿਸ਼ ਹੋਈ, ਉਹ ਮੀਡੀਆ 'ਚ ਲੀਕ ਹੋ ਗਈ, ਉਹ ਜਿਹੜੀ ਮੀਡੀਆ 'ਚ ਲੀਕ ਹੋਈ ਨਾ 2015 ਦੀ ਗੱਲ ਹੈ, ਉਹ ਬੜਾ ਉਹਦਾ ਮੀਡੀਆ ਟ੍ਰਾਇਲ ਬੜਾ ਖਤਰਨਾਕ ਤਰੀਕੇ ਨਾਲ ਹੋਇਆ। ਉੱਥੋਂ ਪਿੰਕੀ, ਉੱਥੋਂ ਸਰਕਾਰ ਔਰ ਪੁਲਿਸ, ਦੇਖੋ ਪੁਲਿਸ ਨੇ ਆਖਿਰਕਾਰ ਕੰਮ ਤਾਂ ਸਰਕਾਰ ਦੇ ਅਧੀਨ ਕਰਨਾ, ਔਰ ਓਪੋਜ਼ਿਟ ਪਾਰਟੀਆਂ ਨੂੰ ਮੁੱਦਾ ਮਿਲ ਗਿਆ ਔਰ ਜਿਹੜੇ ਮਾਨਵਾਧਿਕਾਰ ਅਤੇ ਹਾਈ ਕੋਰਟ ਦੇ ਵਿੱਚ ਕੇਸ ਲੜ ਰਹੇ ਆ ਉਹ ਆਵਾਜ਼ਾਂ ਕੱਢਣ ਲੱਗ ਪਏ, ਵਿਸਲ ਬਲੋਅਰ ਬਣ ਗਏ, ਸਰਕਾਰ ਬੈਕਫੁੱਟ 'ਤੇ ਆ ਗਈ। ਸਰਕਾਰ ਨੂੰ ਆਪਣੇ ਆਪ ਨੂੰ ਬਚਾਉਣ ਲਈ, ਹੁਣ ਸੁਖਬੀਰ ਸਿੰਘ ਬਾਦਲ ਉਦੋਂ ਸੀਗੇ ਔਰ ਸੁਮੇਧ ਸੈਣੀ ਉਦੋਂ ਉੱਥੇ DGP ਸੀਗੇ ਪੰਜਾਬ ਦੇ, ਸੁਖਬੀਰ ਬਾਦਲ ਨੂੰ ਇਹ ਲੱਗਿਆ ਕਿ ਅਗਰ ਪਿੰਕੀ ਦੀ ਬਹਾਲੀ ਹੋ ਗਈ ਤਾਂ ਪੰਜਾਬ ਦਾ ਪੰਥ ਜਿਹੜਾ ਉਹ ਸਿੱਖ ਵੋਟ ਹੈ ਉਹ ਮੇਰੇ ਖਿਲਾਫ ਹੋ ਜਾਣੀ ਸਾਰੀ। ਉਹਨਾਂ ਨੇ ਫਿਰ ਜਦੋਂ ਉੱਤੋਂ ਕਿਹਾ ਵੀ ਇਹਨੂੰ ਛੱਡੋ, ਆਪਣੀ ਗੱਲ ਆਪਣੀ ਨਵੀਂ ਮੁਸੀਬਤ ਨਾ ਪਾਈਏ, ਇਹਨੂੰ ਛੱਡੀਏ, ਫਿਰ ਜਿਹੜਾ ਵਾ ਪਿੰਕੀ ਦੀ ਉਹੀ ਬਹਾਲੀ ਦੇ ਆਰਡਰ ਜਿਹੜੇ ਉਹ ਰੱਦ ਕੀਤੇ ਗਏ, ਨਹੀਂ ਤਾਂ ਅਦਰਵਾਈਜ਼ ਤਾਂ ਦੁਬਾਰਾ ਭਰਤੀ ਹੋ ਗਿਆ ਸੀ, ਹੁਣ DSP SP ਬਣ ਗਿਆ ਹੋਣਾ ਸੀ। ਔਰ ਉਸੇ ਚੀਜ਼ ਦਾ ਨਤੀਜਾ ਸੀ ਕਿ ਉਹਨੇ ਜਦੋਂ ਖਫਾ ਹੋਇਆ ਉਸ ਤੋਂ ਬਾਅਦ ਉਹਨੇ ਹੌਲੀ ਹੌਲੀ ਸਾਰੇ ਰਾਜ ਜਿਹੜੇ ਆ ਉਹ ਐਕਸਪੋਜ਼ ਕੀਤੇ ਕਿ ਮੇਰਾ ਇਸਤੇਮਾਲ ਕਰਕੇ ਪ੍ਰੋਫੈਸਰ ਰਜਿੰਦਰ ਸਿੰਘ ਬੁਲਾਰਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ, ਉਹਨਾਂ ਨੂੰ ਕਿੱਦਾਂ ਐਨਕਾਊਂਟਰ ਕੀਤਾ ਗਿਆ, ਬਈ ਕਿੱਦਾਂ ਮੈਂ ਟਰੈਕਟਰ 'ਤੇ ਉਹ ਜਾ ਰਹੇ ਸੀ ਅਤੇ ਮੈਂ ਉੱਥੇ ਇੱਕ ਮੁੰਡੇ ਨੂੰ ਜਿਹਨੂੰ ਅਵਤਾਰ ਸਿੰਘ ਸੀ ਉਹਨੂੰ ਸਾਈਨਾਈਡ ਦਾ ਕੈਪਸੂਲ ਖਵਾਇਆ, ਤਿੰਨਾਂ ਨੂੰ ਚੱਕ ਕੇ ਮੈਂ ਸੁਮੇਧ ਸੈਣੀ ਕੋਲ ਲੈ ਕੇ ਆਇਆ ਅਤੇ ਸੁਮੇਧ ਸੈਣੀ ਨੇ ਕਿਹਾ ਸੀ ਹਾਂ ਬਈ ਦੱਸ ਜੋ ਇਹ ਕਹਿੰਦਾ ਪਿਆ, ਕਿਉਂਕਿ ਮੈਂ ਤਾਂ ਮੌਕੇ 'ਤੇ ਨਹੀਂ ਸੀ ਨਾ ਤੁਸੀਂ ਸੀ, ਜੋ ਇਹ ਕਹਿੰਦਾ ਪਿਆ ਪਿੰਕੀ ਕਹਿ ਕੇ ਗਿਆ ਕਿ ਹਾਂ ਬਈ ਦੱਸ, ਤੂੰ ਮੈਨੂੰ ਕਹਿੰਦਾ ਸੀ ਮਾਰਨਾ ਮੈਨੂੰ, ਲੈ ਮਾਰ ਹੁਣ। ਪਿੰਕੀ ਕਹਿੰਦਾ ਮੈਨੂੰ 10,000 ਰੁਪਈਆ ਇਨਾਮ ਦਿੱਤਾ ਸੈਣੀ ਨੇ, ਜਾਓ ਅੱਜ ਬਈਆ ਜਾਓ ਅੱਜ ਇੰਜੋਏ ਕਰੋ, ਕਹਿੰਦਾ ਅਸੀਂ ਮੁੜ ਕੇ ਦਾਰੂ ਪੀਤੀ, ਪਾਰਟੀ ਕੀਤੀ। ਇਹ ਕਹਿੰਦਾ ਮੁੜ ਕੇ ਬੁਲਾਰੇ ਦਾ ਬੇਟ ਦੇ ਵਿੱਚ ਇਨਕਾਊਂਟਰ ਹੋ ਗਿਆ ਅਤੇ ਬੜਾ ਰੌਲਾ ਪਿਆ ਯੂਨੀਵਰਸਿਟੀ 'ਚ, ਬੜਾ ਰੌਲਾ ਪਿਆ, ਜਦੋਂ ਕਾਫੀ ਰੌਲੇ ਰੂਲੇ ਪਏ ਅਤੇ ਫਿਰ SSP ਉਦੋਂ ਇਹ ਆਪ ਸੀ ਸੁਮੇਧ ਸੈਣੀ ਲੁਧਿਆਣੇ ਦਾ SSP ਸੀ, ਫਿਰ ਇਹਨੇ ਪ੍ਰੈਸ ਕਾਨਫਰੰਸ ਕੀਤੀ ਕਿ ਅਸੀਂ ਇਨਕਾਊਂਟਰ ਕੀਤਾ। ਇਨਕਾਊਂਟਰ 'ਚ ਸੀ ਪਿੰਕੀ ਉਸ ਵੇਲੇ? ਨਹੀਂ, ਪਿੰਕੀ ਕਹਿੰਦਾ ਮੈਂ ਨਹੀਂ ਕੀਤਾ ਇਨਕਾਊਂਟਰ, ਇਹਨਾਂ ਨੇ ਅੱਗੋਂ ਕਰਵਾਇਆ ਇਨਕਾਊਂਟਰ, ਇਹਨਾਂ ਨੇ ਹੋਰ ਇੰਸਪੈਕਟਰ ਦੀ ਡਿਊਟੀ ਲਾਈ ਹੈ, ਲਗਾਈ ਸੀ, ਉਹਨਾਂ ਨੇ ਇਨਕਾਊਂਟਰ ਕੀਤਾ, ਲੇਕਿਨ ਮੈਨੂੰ ਇਹਨਾਂ ਨੇ 10,000 ਰੁਪਈਆ ਦੇ ਦਿੱਤਾ ਸੀ, ਚੰਗਾ ਕੀਤਾ ਤੂੰ ਚੱਕ ਕੇ ਲੈ ਆਇਆ। ਕਹਿੰਦਾ ਮੈਂ ਚੱਕ ਕੇ ਤਿੰਨੋਂ ਪੇਸ਼ ਕਰਤੇ ਸੀ ਅੱਗੇ, ਕਹਿੰਦਾ ਮੈਂ ਤਾਂ ਇਹਨਾਂ ਦੇ ਮੂੰਹ 'ਤੇ ਕੱਪੜਾ ਪਾ ਕੇ ਲੈ ਕੇ ਗਿਆ ਸੀਗਾ, ਇਹਦੇ ਜਿਹੜਾ ਪ੍ਰੋਫੈਸਰ ਰਜਿੰਦਰ ਸਿੰਘ ਬੁਲਾਰਾ ਇਹਦੇ ਮੂੰਹ 'ਤੇ ਕੱਪੜਾ ਪਾ ਕੇ ਲੈ ਕੇ ਗਿਆ ਸੀ, ਮੈਂ ਸੁਮੇਧ ਸੈਣੀ ਦੇ ਅੱਗੇ ਜਾ ਕੇ ਖੁੱਲ ਜਾ ਸਿਮ ਸਿਮ ਡਾਇਲੋਗ ਬੋਲ ਕੇ ਕੱਪੜਾ ਚੱਕਿਆ ਸੀ। ਅਤੇ ਕਹਿੰਦਾ ਮੁੜ ਕੇ ਸੈਣੀ ਬੜੇ ਖੁਸ਼ ਹੋਏ, ਮੈਨੂੰ 10,000 ਰੁਪਈਆ ਦਿੱਤਾ। ਦੇਖੋ ਇਹ ਅਗਰ ਗੱਲਾਂ ਸੱਚੀਆਂ ਨਾ ਫਿਰ ਤਾਂ ਪੰਜਾਬ ਦੀ ਉਹ ਦਰਦਨਾਕ ਤਸਵੀਰ ਹੈ, ਜੇ ਪਿੰਕੀ ਦੀਆਂ ਗੱਲਾਂ ਸੱਚੀਆਂ ਫਿਰ ਇਹਦੀ ਤਫਤੀਸ਼ ਵੀ ਹੋਣੀ ਚਾਹੀਦੀ ਹੈ, ਇਹਦੀ ਗਹਿਰਾਈ ਨਾਲ ਜਾਂਚ ਵੀ ਹੋਣੀ ਚਾਹੀਦੀ ਹੈ, ਦੋਸ਼ੀਆਂ 'ਤੇ ਕਾਰਵਾਈ ਵੀ ਹੋਣੀ ਚਾਹੀਦੀ ਹੈ। ਔਰ ਦੂਸਰੀ ਜਿਹੜੀ ਗੱਲ ਹੈ ਕਿ ਸੁਮੇਧ ਸਿੰਘ ਸੈਣੀ ਹੀ ਪੰਜਾਬ ਦਾ DGP ਰਿਹਾ ਉਸ ਦੌਰਾਨ ਜਦੋਂ ਪਿੰਕੀ ਨੂੰ ਬਹਾਲੀ ਦੀ ਤਿਆਰੀ ਕੀਤੀ ਗਈ ਸੀ, ਜਦੋਂ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਨੇ ਜਿਹੜੀ ਉਹਦੀ ਸਿਫਾਰਿਸ਼ ਕਰ ਦਿੱਤੀ ਸੀ ਕਿ ਇਹਨੂੰ ਬਹਾਲ ਕਰਤਾ ਜਾਵੇ। ਮੇਰੇ ਕਹਿਣ ਦਾ ਇਹ ਮਕਸਦ ਹੈਗਾ ਬਈ ਪਾਵਰਫੁੱਲ ਹੋਣ ਦੇ ਨਾਲ ਨਾਲ ਜਿਹੜੇ ਉਹਦੇ ਹੱਥੋਂ ਉਹਨੂੰ ਖਿਡੌਣਾ ਬਣਾ ਕੇ ਕੰਮ ਕਰਵਾਏ ਗਏ ਉਹ ਕੰਮ ਬਹੁਤ ਖਤਰਨਾਕ ਸੀਗੇ।
ਉਹ ਦੱਸਦਾ ਹੈ ਕਿ ਪਿੰਕੀ ਚਲੋ ਇਹ ਵੀ ਦੱਸ ਕੇ ਗਿਆ ਕਿ ਜਟਾਣਾ ਪਰਿਵਾਰ ਕਹਿੰਦਾ ਸੁਮੇਰ ਸੈਣੀ 'ਤੇ ਇੱਕ ਵਾਰ ਨਾ ਹਮਲਾ ਹੋ ਗਿਆ ਬੰਬ ਦਾ ਅਤੇ ਮੈਂ ਕਹਿੰਦਾ ਹੋਸਪਿਟਲ ਇਹਨਾਂ ਨੂੰ ਮਿਲਣ ਗਿਆ ਅਤੇ ਮੈਨੂੰ ਕਹਿੰਦੇ ਆਪਾਂ ਛੱਡਣੇ ਨਹੀਂ ਇਹ ਕਹਿੰਦਾ ਉਹਨਾਂ ਨੂੰ ਸ਼ੱਕ ਜਟਾਣੇ 'ਤੇ ਸੀ ਕਹਿੰਦਾ ਮੈਂ ਅਗਲੇ ਦਿਨ ਦੇਖਿਆ ਜਟਾਣੇ ਦਾ ਪੂਰਾ ਪਰਿਵਾਰ ਹੀ ਸਾੜਤਾ ਮਾਰ ਹੀ ਦਿੱਤਾ ਕਹਿੰਦਾ ਪੂਰਾ ਪਰਿਵਾਰ ਨਿਹੰਗ ਪੂਲੇ ਦੀ ਗੱਲ ਨਿਹੰਗ ਪੂਲੇ ਦੇ ਉੱਤੇ ਐਲੀਗੇਸ਼ਨ ਲਾਏ ਫਿਰ ਇਹਨੇ ਬਈ ਉਹ ਪੂਲੇ ਨੇ ਕੀਤਾ ਕਹਿੰਦਾ ਮੈਨੂੰ ਪੂਲੇ ਨੇ ਉਦੋਂ ਦੱਸਿਆ ਜਦੋਂ ਮੈਂ ਜੇਲ੍ਹ 'ਚ ਸੀਗਾ ਦੇਖੋ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਨਿਹੰਗ ਜਿਹੜਾ ਪੂਲਾ ਆ ਅਜੀਤ ਸਿੰਘ ਪੂਲਾ ਉਹ ਸੁਮੇਰ ਸਿੰਘ ਸੈਣੀ ਨਾਲ ਉਹਨਾਂ ਦੀਆਂ ਨਜ਼ਦੀਕੀਆਂ ਸੀ ਇਹ ਸਾਰਿਆਂ ਨੂੰ ਪਤਾ ਹੁਣ ਮੈਂ ਇਹ ਤੁਹਾਨੂੰ ਇਹ ਗੱਲ ਕਰਨਾ ਚਾਹੁੰਦਾ ਕਿ ਕਿੱਡਾ ਵੱਡਾ ਉਦੋਂ ਸਿਸਟਮ ਚੱਲਿਆ ਹੋਏਗਾ ਕਿੰਨਾ ਵਿੱਚ ਚਲੋ ਇਹ ਤਾਂ ਕਿੱਸੇ ਆ ਉਹਨਾਂ ਦੇ ਦੱਸ ਕੇ ਗਿਆ ਜਿਹੜੇ ਆਪ ਕੀਤੇ ਹੋਣੇ ਆ ਐਵੇਂ ਤਾਂ ਨਹੀਂ ਕਿਤੇ ਕਾਂਸਟੇਬਲ ਤੋਂ ਜਿਹੜਾ ਵੈਸੇ ਸਬ ਇੰਸਪੈਕਟਰ ਬਣਿਆ ਘੱਟੋ ਘੱਟ ਜਿਹੜੇ ਆ 20 ਇਨਕਾਊਂਟਰ ਆਪ ਵੀ ਕੀਤੇ ਹੋਣੇ ਆ ਕੋਈ ਨਜਾਇਜ਼ ਤਸਲ ਵੀ ਕੀਤੀ ਹੋਣੀ ਆ ਕਈ ਤਸਲਾਂ ਤਾਂ ਹੈ ਹੀ ਆ ਜਿਵੇਂ ਸਭ ਨੂੰ ਪਤਾ ਕਿ ਇਹਨੇ ਮਤਲਬ ਜਿਹੜਾ ਵਾ ਫਤਿਹਗੜ੍ਹ ਸਾਹਿਬ ਰਹਿੰਦੇ ਹੋਏ ਜਲੰਧਰ ਦੇ ਕਾਲਾ ਸੰਘਿਆਂ ਦੇ ਬੰਦਿਆਂ ਨੂੰ ਕਿੱਦਾਂ ਸਰਪੰਚ ਨੂੰ ਚੱਕਿਆ ਕੀ ਕੀਤਾ ਉਹ ਸਾਰੀਆਂ ਚੀਜ਼ਾਂ ਔਨ ਰਿਕਾਰਡ ਹੈ। ਅੱਛਾ ਇਸੇ ਗੱਲ 'ਤੇ ਮੈਂ ਕਹਿਣਾ ਚਾਹੁੰਦਾ ਕਿਉਂਕਿ ਇੱਕ ਇੰਟਰਵਿਊ ਬੜੀ ਵਾਇਰਲ ਹੋਈ ਸੀ ਜਿਸ ਦੇ ਵਿੱਚ ਆਪ ਕਹਿੰਦੇ ਹੈ ਕਿ ਮੈਂ ਜੋ ਕੁਝ ਕੀਤਾ ਹੁਣ ਤੱਕ ਮੇਰੇ ਤੋਂ ਕਰਵਾਇਆ ਗਿਆ ਮੈਂ ਉਹ ਕੀਤਾ ਮੈਂ ਹੋਰ ਕਿਸੇ ਦੇ ਪਿਓ ਦਾ ਬਦਲਾ ਨਹੀਂ ਲਿਆ ਅੱਜ ਤੱਕ ਨਾ ਮੈਂ ਆਪਦੇ ਦਾ ਲਿਆ ਇਹ ਗੱਲਾਂ ਔਨ ਰਿਕਾਰਡ ਕਹੀਆਂ ਹੋਈਆਂ ਕਿ ਮੈਂ ਕਿਸੇ ਦਾ ਆਪਣਾ ਕੋਈ ਕਿਸੇ ਦਾ ਬਦਲਾ ਨਹੀਂ ਲਿਆ ਮੈਨੂੰ ਮੇਰੇ ਤੋਂ ਜੋ ਪੁਲਿਸ ਨੇ ਕਰਾਇਆ ਮੇਰੇ ਅਧਿਕਾਰੀਆਂ ਨੇ ਕਰਾਇਆ ਮੈਂ ਉਹ ਕੀਤਾ ਭਾਵੇਂ ਉਹ ਲੁਧਿਆਣੇ ਵਾਲਾ ਕਾਂਡ ਹੋਵੇ ਭਾਵੇਂ ਉਹ ਕੋਈ ਹੋਰ ਨਹੀਂ ਦੇਖੋ ਲੁਧਿਆਣੇ ਵਾਲਾ ਕਾਂਡ ਤਾਂ ਸਿਰਫ ਰਸਤਾ ਦੇਣ ਨੂੰ ਐਵੇਂ ਤੂੰ ਤੂੰ ਮੈਂ ਤੋਂ ਗੱਲ ਹੋਈ ਸੀ ਉਹਦੇ 'ਚ ਕੋਈ ਪੁਲਿਸ ਅਫਸਰਾਂ ਦਾ ਰੋਲ ਨਹੀਂ ਸੀ ਜੇ ਉਹ ਕੰਮ ਕਿਤੇ ਇਹਨੇ ਮਹਿਕਮੇ ਕਰਕੇ ਕੀਤਾ ਹੁੰਦਾ ਸ਼ਾਇਦ ਉਹਦੇ 'ਚ ਸਜ਼ਾ ਵੀ ਨਾ ਹੁੰਦੀ ਮੈਂ ਤੁਹਾਨੂੰ ਇੱਕ ਗੱਲ ਇਹ ਦੱਸਣਾ ਚਾਹੁੰਦਾ ਬਈ ਜਿਹੜੇ ਅਫਸਰਾਂ ਦੇ ਨਾਲ ਇਹ ਰਿਹਾ ਉਹ ਅਫਸਰ ਸਾਰੇ ਖਰਾਂਡ ਅਤੇ ਖੁੰਖਾਰ ਸੀਗੇ ਔਰ ਫਰਜ਼ੀ ਇਨਕਾਊਂਟਰਸ 'ਤੇ ਉਹਨਾਂ ਦੇ ਉੱਤੇ ਐਲੀਗੇਸ਼ਨਸ ਲੱਗ ਰਹੇ ਨੇ ਅਤੇ ਲੱਗਦੇ ਵੀ ਪਏ ਨੇ ਔਰ ਜਿਹੜਾ ਵੈ ਉਸੇ ਸਿਸਟਮ ਦੇ ਵਿੱਚ ਇਹਨੂੰ ਖੜ੍ਹਾ ਕੀਤਾ ਗਿਆ ਇਹਨੂੰ ਖੜ੍ਹਾ ਕਰਕੇ ਜਿਹੜੀ ਸਿੱਖ ਕੌਮ ਜਾਂ ਸਿੱਖ ਜਿਹੜੇ ਹੈਗੇ ਨੇ ਉਹਨਾਂ ਦੇ ਫਰਜ਼ੀ ਇਨਕਾਊਂਟਰ ਕਰਾਏ ਗਏ ਉਹ ਛੋਟੀ ਗੱਲ ਨਹੀਂ ਹੈਗੀ ਇਸੇ ਚੀਜ਼ ਦੀ ਜੰਗ ਤਾਂ ਹਜੇ ਤੱਕ ਸਿੱਖ ਕੌਮ ਪੰਜਾਬ 'ਚ ਵੀ ਲੜ ਰਹੀ ਹੈ ਅਤੇ ਦਿੱਲੀ 'ਚ ਵੀ ਲੜ ਰਹੀ ਹੈ ਬਈ ਜਿਹੜੇ ਸਿੱਖ ਕੌਮ ਦੀ ਨਸਲਕੁਸ਼ੀ ਦੀ ਕੋਸ਼ਿਸ਼ ਹੋਈ ਹੈ ਟੈਰਰਿਜ਼ਮ ਕੀ ਸੀਗਾ ਪੰਜਾਬ ਦਾ ਅੱਤਵਾਦ ਪੰਜਾਬ ਦਾ ਅੱਤਵਾਦ ਠੀਕ ਹੈ ਅੱਤਵਾਦੀ ਤੁਸੀਂ ਮਾਰੋ ਕਰੋ ਬਲਵੰਤ ਸਿੰਘ ਮੁਲਤਾਨੀ 17 ਸੈਕਟਰ ਦੇ ਵਿੱਚ ਥਾਣੇ 'ਚ ਮਾਰਤਾ IS ਦਾ ਮੁੰਡਾ ਜਟਾਣੇ ਦਾ ਮੰਨ ਲਓ ਜਟਾਣਾ ਟੈਰਰਿਸਟ ਹੋਏਗਾ ਜਟਾਣਾ ਟੈਰਰਿਸਟ ਹੈ ਤੁਸੀਂ ਕਾਰਵਾਈ ਕਰੋ ਉਹਦੇ ਬਜ਼ੁਰਗ ਮਾਂ ਪਿਓ ਉਹਦੇ ਰਿਸ਼ਤੇਦਾਰਾਂ ਦਾ ਕੀ ਕਸੂਰ ਹੈ ਜਿਨ੍ਹਾਂ ਨੂੰ ਮਾਰ ਕੇ ਸਾੜਤਾ ਕੀ ਕਸੂਰ ਹੈ ਪ੍ਰੋਫੈਸਰ ਰਜਿੰਦਰ ਸਿੰਘ ਬੁਲਾਰਾ ਦਾ ਤੁਸੀਂ ਉਹਨਾਂ ਨੂੰ ਜਿਹੜਾ ਵੈ ਐਨਕਾਊਂਟਰ ਬੇਟ ਦੇ ਵਿੱਚ 3 ਬੰਦਿਆਂ ਦਾ ਐਨਕਾਊਂਟਰ ਕਰਤਾ ਨਾਲ 2 ਬੰਦੇ ਤਾਂ ਉਹ ਨਜਾਇਜ਼ ਹੀ ਚਲੇ ਗਏ ਜਿਨ੍ਹਾਂ ਦਾ ਕੋਈ ਲੈਣਾ ਦੇਣਾ ਨਹੀਂ ਸੀਗਾ ਉਹ ਵੀ ਤਾਂ ਆਖਿਰਕਾਰ ਕਿਸੇ ਦੇ ਪੁੱਤ ਸੀਗੇ ਇਸੇ ਚੀਜ਼ ਦੀ ਜਿਹੜੀਆਂ ਹਾਈ ਕੋਰਟ ਦੇ ਵਿੱਚ ਚੱਲ ਰਹੀਆਂ ਖੈਰ ਬੜਾ ਬਦਲਾਵ ਆਇਆ ਪੁਲਿਸ ਦੇ ਵਿੱਚ ਉਸ ਗੁਰਮੀਤ ਸਿੰਘ ਪਿੰਕੀ ਦੇ ਇੰਸੀਡੈਂਟ ਤੋਂ ਬਾਅਦ 2015-16 ਤੋਂ ਬਾਅਦ ਬੜੇ ਰਿਫੋਰਮਸ ਆਏ ਆ ਹਿਊਮਨ ਰਾਈਟਸ ਦੇ ਉੱਤੇ ਬੜੀ ਸੰਸੈਰਟੀ ਹੋਈ ਹੈ ADGP ਹਿਊਮਨ ਰਾਈਟ ਪੰਜਾਬ 'ਚ ਕੰਮ ਕਰ ਰਹੇ ਆ ਉਹ ਜਿਹੜੀ ਤਸੱਦਦ ਵਾਇਲੇਸ਼ਨ ਕਰਨੀ ਕਿ ਅਸੀਂ ਜਿਹੜਾ ਵਾ ਅਨਜਾਇਜ਼ ਕਰਨਾ DGP ਗੌਰਵ ਯਾਦਵ ਲੱਗੇ ਨੇ ਉਹ ਬੜਾ ਸੰਸੈਰਟੀ ਆਫ ਹਿਊਮਨ ਰਾਈਟਸ ਦੇ ਉੱਤੇ ਕੰਮ ਕਰ ਰਹੇ ਸੁਰੇਸ਼ ਅਰੋੜਾ ਦਿਨਕਰ ਗੁਪਤਾ ਇਹ ਹਿਊਮਨ ਰਾਈਟਸ 'ਤੇ ਬੜਾ ਅੱਛਾ ਕੰਮ ਕਰਕੇ ਗਏ ਨੇ ਹੁਣ DGP ਗੌਰਵ ਯਾਦਵ ਨੇ DGP ਲਾਅ ਐਂਡ ਆਰਡਰ ਅਰਪਿਤ ਸ਼ੁਕਲਾ ਨੇ ਪ੍ਰਾਇਰਟੀ ਹੈ ਕਿ ਹਾਈ ਕੋਰਟਸ ਦੀ ਆਰਡਰ ਔਰ ਹਿਊਮਨ ਰਾਈਟਸ ਦੀ ਵਾਇਲੇਸ਼ਨ ਨਾ ਹੋਵੇ ਔਰ ਇੱਕ ਦੇਖੋ ਮਾੜੇ ਬੰਦੇ ਨਾਲ ਮਾੜਾ ਵਰਤਣਾ ਪੈਂਦਾ ਲੇਕਿਨ ਚੰਗੇ ਬੰਦੇ ਨਾਲ ਮਾੜਾ ਨਾ ਹੋਵੇ ਇਹ ਵੀ ਪੁਲਿਸ ਦਾ ਜਿਹੜਾ ਵਾ ਇੱਕ ਬਹੁਤ ਵੱਡਾ ਵਰਦੀ ਦਾ ਫਰਜ਼ ਹੁੰਦਾ ਮਾੜਾ ਬੰਦਾ ਚਲੋ ਜੇ ਕਿਸੇ ਦੇ ਗਲਤ ਕਰਦਾ ਕੋਈ ਡਰੱਗ ਵਾਲਾ ਸਮੱਗਲਰ ਹੈ ਕੋਈ ਧੀਆਂ ਭੈਣਾਂ ਦੇ ਗਲਤ ਕਰਦਾ ਪੁਲਿਸ ਮਾੜਾ ਕਰੇਗੀ ਤਾਂ ਖੌਫ ਵਰਦੀ ਦਾ ਰਹੇਗਾ ਲੇਕਿਨ ਜੇ ਤੁਸੀਂ ਬਿਲਕੁਲ ਹੀ ਇੱਕ ਆਟੇ ਦਾਲ ਨੂੰ ਬਰਾਬਰ ਕਰ ਦੋਗੇ ਆਟਾ ਅਤੇ ਲੂਣ ਬਰਾਬਰ ਕਰ ਦੋਗੇ ਫਿਰ ਕੌਮਾਂ ਖੜੀਆਂ ਹੋ ਜਾਂਦੀਆਂ ਫਿਰ ਸੂਬੇ ਦੇ ਵਿੱਚ ਅੰਦੋਲਨ ਸ਼ੁਰੂ ਹੋ ਜਾਂਦੇ ਆ ਔਰ ਲੁਧਿਆਣੇ ਦਾ ਉਹ ਇੰਸੀਡੈਂਟ ਜਿਹੜਾ ਜਟਾਣੇ ਵਾਲਾ ਸੀ ਉਹਦੇ 'ਚ ਐਜੀਟੇਸ਼ਨਾਂ ਬਹੁਤ ਲੰਬੇ ਲੈਵਲ 'ਤੇ ਸਟਾਰਟ ਹੋ ਗਈਆਂ ਸੀ ਬਹੁਤ ਰੋਲਾ ਸਟੇਟ 'ਚ ਪੈ ਗਿਆ ਸੀ ਔਰ SSP ਸੁਮੇਰ ਸਿੰਘ ਸੈਣੀ ਲੁਧਿਆਣੇ ਦੇ ਸੀ ਉਹਨਾਂ ਨੂੰ ਆ ਕੇ ਸਾਹਮਣੇ ਕਹਿਣਾ ਪਿਆ ਖੈਰ ਜਿਹੜੀ ਗੱਲ ਕਰ ਰਹੇ ਉਸ ਤੋਂ ਬਾਅਦ ਬਠਿੰਡੇ ਟ੍ਰਾਂਸਫਰ ਹੋ ਗਈ ਇਹਨਾਂ ਦੀ ਸੁਮੇਰ ਸੈਣੀ ਦੀ ਨਾਲੇ ਪਿੰਕੀ ਨੂੰ ਬਠਿੰਡੇ ਫਿਰ ਲੈ ਗਏ ਗੁਰੂ ਇਹਨੂੰ ਆਪਣੇ ਪਿੰਕੀ ਕੈਟ ਨੂੰ ਨਾਲ ਬਠਿੰਡੇ ਲੈ ਗਏ ਫਿਰ ਬਠਿੰਡੇ ਜਾ ਕੇ ਵੀ ਉਹੀ ਕੰਮ ਕੀਤੇ ਜੋ ਲੁਧਿਆਣੇ ਕੀਤੇ ਸੀ ਸੋ ਇਹ ਜਿਹੜੀਆਂ ਚੀਜ਼ਾਂ ਪਿੰਕੀ ਕੱਢ ਕੇ ਗਿਆ ਜਾਂ ਦੱਸ ਕੇ ਗਿਆ ਇਟਸ ਏ ਰਾਈਟ ਟਾਈਮ
कि उन्हों थोरली उन्हें इन्वेस्टिगेशन हो। इट्स ए राइट टाइम कि वो जड़े केस करके गया पिंकी उन्होंने एक बार थोरली इन्वेस्टिगेट करके जनता के सामने लिया जान, क्योंकि वह बहुत व्डे सीरीयस एलीगेशन लगा के गया। और जिड़ी इस टाइम पंजाब पुलिस की छवि वधदी पई है, अगे ठीक कर रहे हैं, जिहड़े केस होया नवदीप सिंह का केस होया एक्सपेल्ड फ्रॉम द डिपार्टमेंट बर्खास्त कर दिता गया, जे मुकतसर के एस एस पी ने गलत किया हरमनबीर सिंह गिल ने डी आई जी भी विच ट्रांसफर करता एस एस पी भी करता, जे गुरमीत चौहान ने तरन तारण गलत किया उन्हों भी अलग कर दिता गया, पोस्ट तो हटा दिता गया। सो जिहड़ा वायोलेशन ऑफ ह्यूमन राइट्स है ये हुण इट्स ए वेरी सिंसियर टॉपिक फॉर पंजाब पुलिस। अच्छा, जो पिंकी की कहानी कंकलूड कर लगते हैं आप, उदो एक चीज़ सामने आ जाती है कि सारी उम्र ये सब काम किए, वाह वाही ले, पैसे ले, रुतबे ले, पोस्टा ले लिया, जो सिरों हाथ उठ गया उदो फिर खुलासे कर उतर आया। इदा ही होंगे जी, दसो पुलिस को किदा पता लगता कि यह चोरी हुई है तो यह चोरों ने चोरी की, किदा पता लगता? वो जो चोरी का माल वंडन लगते हैं ना, एक विचों कहिंदा मैनू घट मिले, वो कहिंदा मैनू आ भी दे वो भी दे, उदो फिर कहिंदा तेरी ऐसी तैसी किसी कुछ नहीं मिलेगा, लो जी आपां पुलिस नूं दस दिंदे, पुलिस उदो फड़ लैंदी है। पुलिस हमेशा एफ आई आर होंदी ना, सानू गुप्त सूचना मिली बेआबाद पट्ठे दे उत्ते बैठ के एक वड्डा डाका मारन दी सलाह बना रहे सी, असी छापा मारिया इन्हां कोलों हथियार मिल गए, और रिकवरी होंदी है। ये रिकवरी उन्होंने ही बंदे कराते हैं, पुलिस को सुपना नहीं आता। जो मांडवाली हिंदी का अल्फाज है, मांडवाली पंजाबी पता नहीं की कहते होंगे उन्होंने, आप हिंदी फिल्मों ज़्यादा सुनते हैं। और खैर चलो एक चलते चलते गल भी दस दी है कि जो मैं तुम्हें बॉम्बे वाला इंसीडेंट दस रहा ना, ये उत्ते फिल्म भी बनी है। अच्छा। ये फिल्म के भी बकायदा इस एक हिंदी फिल्म च बकायदा सीन भी लिता गया कि किदा वो शूट आउट पिंकी ने किया, और इनू मैडल मिले हुए सी। ईवन दलजीत सिंह बिट्टू होर जो बेअंत सिंह हत्याकांड वाले है जिन्हें घुंघार टैरिस्ट है फड़न दे विच इहदा हत्थ सी, लेकिन जिहड़ी तसद्दद कीती नाल ओ जिहड़ी आ ओ दैट वाज रोंग, उहदा कोई जस्टिफाई नहीं किया जा सकता। बिल्कुल, एक पासे इस पूरे मामले नू लैके आपो अपने रुझान हो सकते ने, यह सोचा जा सकता कि पिंकी ने चंगा किया या माड़ा, पर खाड़कूवाद तो हुण तक जे खरड़े फरोले जाण, जे कल्ला कल्ला मामला सामने लिया जाए तो जरूर कित ना कि उची नीची गल जी सामने आती है। पिंकी फिलहाल उन्हां दी मौत हो चुकी है, पर अजे तक बहुत सारे एहो जे केस सी जे शायद उन्हां दे अंदर बंद सी उस तरह रह गए, वो हुण ना तो फाइलों के विचों निकलने ना ही किसी होर ने दसना, जो भी होएगा। फिलहाल सुमेध सैणी नूं लैके की कुछ हुंदा है, वड्डे खुलासे किए जिहड़े पिंकी ने उहदे बारे की कुछ हुंदा है, उस बारे प्रशासन कुछ करदा नहीं करदा, इस उत्ते जे निगाह टिकी हुई है। बाकी खुलासे आउण वाले दिनां च हुंदे रहणगे, जो भी होएगा तुहानूं दसदे रहांगे। बने रहो वन इंडिया पंजाबी। सबसक्राइब टू वन इंडिया चैनल एंड नेवर मिस एन अपडेट।